अस्सलाम मैं डॉक्टर माहा अपने चैनल फूड और ਮੈਡੀਸਨ ਦੇ ਨਾਲ ਅੱਜ ਦੀ ਵੀਡੀਓ 'ਚ ਮੈਂ ਬਣਾਉਣ ਲੱਗੀ ਹਾਂ ਐਵੋਕਾਡੋ ਐਗ ਰੈਪ ਔਰ ਨਾ ਸਿਰਫ ਐਵੋਕਾਡੋ ਔਰ ਅੰਡੇ ਦੇ 'ਚ ਇਸਤੇਮਾਲ ਹੋਣ ਦੇ ਬਲਕਿ ਹੋਰ ਵੀ ਬਹੁਤ ਸਾਰੀਆਂ ਸਬਜ਼ੀਆਂ ਨੇ ਔਰ ਹੋਰ ਬਹੁਤ ਸਾਰੀਆਂ ਜੋ ਅੱਛੀਆਂ ਅੱਛੀਆਂ ਚੀਜ਼ਾਂ ਜੋ ਸਾਡੇ ਕਿਚਨ ਵਿੱਚ ਆਮ ਤੌਰ 'ਤੇ ਮੌਜੂਦ ਹੁੰਦੀਆਂ ਨੇ ਉਹਨਾਂ ਸਭ ਨੂੰ ਥੋੜ੍ਹਾ ਥੋੜ੍ਹਾ ਡਾਲ ਕੇ और एक बहुत ही अच्छा मज़ेदार और सेहतमंद ਜਿਹੜਾ ਸਿਹਤ ਤੋਂ ਭਰਪੂਰ ਨਾਸ਼ਤਾ ਹੈ ਉਹ ਤਿਆਰ ਕਰਨੇ ਆ ਇਹ ਤੁਸੀਂ ਨਾਸ਼ਤਾ ਵੀ ਬਣਾ ਸਕਦੇ ਹੋ ਕਿਸੇ ਟਾਈਮ ਵੀ ਤੁਸੀਂ ਅਗਰ ਸਨੈਕ ਤੁਹਾਨੂੰ ਤੁਸੀਂ ਸਨੈਕ ਬਣਾਉਣਾ ਹੋਏ ਤੇ ਸਨੈਕ ਦੇ ਤੌਰ 'ਤੇ ਵੀ ਇਹਨੂੰ ਬਣਾ ਸਕਦੇ ਹੋ ਇੱਕ ਬਹੁਤ ਅੱਛੀ ਔਰ ਹੈਲਦੀ ਆਪਸ਼ਨ ਹੈ ਔਰ ਇਹਨੂੰ ਬਣਾਉਣ ਵਾਸਤੇ ਸਭ ਤੋਂ ਪਹਿਲੇ ਤੁਸੀਂ ਆਪਣੇ ਪੈਨ ਵਿੱਚ ਥੋੜ੍ਹਾ ਜਿਹਾ ਆਇਲ ਡਾਲ ਕੇ ਔਰ ਅਗਰ ਤੁਹਾਡੇ ਕੋਲ ਪਾਲਕ ਹੈ ਮੌਜੂਦ ਹੈ ਤਾਂ ਸਭ ਤੋਂ ਪਹਿਲੇ ਇੱਕ ਨੀਚੇ ਜਿਹੜੀ ਹੈ ਪਾਲਕ ਦੀ ਇੱਕ ਲੇਅਰ ਲਗਾ ਲਓ ਮੈਂ ਪਾਲਕ ਨੂੰ ਸਾਫ਼ ਕਰਕੇ ਥੋੜ੍ਹਾ ਜਿਹਾ ਡਰਾਈ ਕਰਕੇ ਅਤੇ ਬਸ ਇਸ ਤਰ੍ਹਾਂ ਨੀਚੇ ਮੈਂ ਉਹਨੂੰ ਕੋਈ ਕੱਟਿਆ ਵਗੈਰਾ ਨਹੀਂ ਹੈ ਬਸ ਇਸ ਤਰ੍ਹਾਂ ਨੀਚੇ ਰੱਖ ਕੇ ਤੁਸੀਂ ਟਮਾਟਰ ਦੇ ਸਲਾਈਸਿਸ ਰੱਖ ਦਿਓ ਔਰ ਅਗਰ ਤੁਹਾਡੇ ਕੋਲ ਸ਼ਿਮਲਾ ਮਿਰਚ ਹੈ ਅਤੇ ਇਸ ਤਰ੍ਹਾਂ ਉਹਦੇ ਸਲਾਈਸਿਸ ਵੀ ਉਹ ਰੱਖ ਦਿਓ ਇਹ ਬੇਸਿਕਲੀ ਸਭ ਚੀਜ਼ਾਂ ਨੂੰ ਸਬਜ਼ੀਆਂ ਅੰਡੇ ਮਿਕਸ ਕਰਕੇ ਜੋ ਹੈ ਇੱਕ ਰੈਪ ਤਿਆਰ ਹੋ ਰਿਹਾ ਔਰ ਇੱਧਰ ਅਗਰ ਤੁਸੀਂ ਦੇਖ ਰਹੇ ਹੋ ਤਾਂ ਮੈਂ ਅੰਡੇ ਜਿਹੜੇ ਨੇ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਪਿਆਜ਼ ਟਮਾਟਰ ਹਰੀ ਮਿਰਚ ਔਰ ਥੋੜ੍ਹਾ ਜਿਹਾ ਸਬਜ਼ ਧਨੀਆ ਵਗੈਰਾ ਡਾਲ ਕੇ ਅਤੇ ਇੱਕ ਮਿਕਸਚਰ ਬਣਾ ਲਿਆ ਜੈਸੇ ਅਸੀਂ ਨਾਰਮਲੀ ਆਮਲੇਟ ਦਾ ਇੱਕ ਮਿਕਸਚਰ ਤਿਆਰ ਕਰੀਦਾ ਬਿਲਕੁਲ ਵੈਸਾ ਹੀ ਹੈ ਔਰ ਇਹਦੇ 'ਚ ਮੈਂ ਨਮਕ ਔਰ ਮਿਰਚ ਵਗੈਰਾ ਤਾਂ ਇਸਤੇਮਾਲ ਕੀਤੇ ਨੇ ਲੇਕਿਨ ਉਹਦੇ ਨਾਲ ਨਾਲ ਮੈਂ ਇਹਦੇ ਵਿੱਚ ਇਸਤੇਮਾਲ ਜੋ ਕੀਤਾ ਹੈ ਥੋੜ੍ਹੀ ਜਿਹੀ ਕਲੌਂਜੀ ਦਾ ਇਸਤੇਮਾਲ ਕੀਤਾ ਹੈ ਔਰ ਥੋੜ੍ਹਾ ਜਿਹਾ ਅਦਰਕ ਦਾ ਪਾਊਡਰ ਹੈ ਔਰ ਇਹਦੇ ਇਲਾਵਾ ਥੋੜ੍ਹਾ ਜਿਹਾ ਲਸਣ ਦਾ ਪਾਊਡਰ ਹੈ ਅਗਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਅਦਰਕ ਲਸਣ ਵੈਸੇ ਇਸਤੇਮਾਲ ਕਰ ਸਕਦੇ ਹੋ ਅਗਰ ਫਰੈਸ਼ ਹੈ ਤਾਂ ਔਰ ਥੋੜ੍ਹਾ ਜਿਹਾ ਓਰੈਗਨੋ ਵੀ ਇਸਤੇਮਾਲ ਕੀਤਾ ਹੈ ਇੱਕ ਤਾਂ ਵੇ ਕਿ ਓਰੈਗਨੋ ਬਹੁਤ ਸਿਹਤਮੰਦ ਹੁੰਦਾ ਹੈ ਔਰ ਦੂਸਰਾ ਵੇ ਕਿ ਉਹਦੇ ਨਾਲ ਟੇਸਟ ਔਰ ਫਲੇਵਰ ਬਹੁਤ ਅੱਛਾ ਹੁੰਦਾ ਹੈ ਔਰ ਹਾਂਜੀ ਬਸ ਇਹ ਕੁਛ ਚੀਜ਼ਾਂ ਨੇ ਔਰ ਇਹਦੇ ਇਲਾਵਾ ਤੁਸੀਂ ਇੱਧਰ ਉੱਪਰ ਚੀਜ਼ ਜੋ ਹੈ ਜਾਂ ਪਨੀਰ ਜੋ ਹੈ ਆਪਣੀ ਪਸੰਦ ਦਾ ਉਹ ਤੁਸੀਂ ਡਾਲ ਲਵੋ ਮੈਂ ਮੋਜ਼ਰੈਲਾ ਔਰ ਚੈਡਰ ਚੀਜ਼ ਦਾ ਇਸਤੇਮਾਲ ਕਰ ਰਹੀ ਹਾਂ ਅਗਰ ਤੁਹਾਡੇ ਕੋਲ ਕੋਈ ਹੋਰ ਹੈ ਜੋ ਤੁਹਾਨੂੰ ਪਸੰਦ ਹੈ ਤੁਸੀਂ ਉਹਦਾ ਇਸਤੇਮਾਲ ਕਰ ਸਕਦੇ ਹੋ ਥੋੜ੍ਹੇ ਜਿਹੇ ਉੱਪਰ ਚਿਲੀ ਫਲੇਕਸ ਜਿਹੜੇ ਨੇ ਉਹ ਡਾਲ ਦਿਓ ਔਰ ਬਸ ਇਸ ਤਰ੍ਹਾਂ ਔਰ ਅਗਰ ਤੁਸੀਂ ਹੋਰ ਕੋਈ ਚੀਜ਼ ਇਹਦੇ 'ਚ ਐਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਐਡ ਕਰ ਸਕਦੇ ਹੋ ਇਹ ਸਭ ਆਪਸ਼ਨਲ ਹੈ ਔਰ ਤੁਹਾਡੇ ਆਪਣੀ ਮਰਜ਼ੀ ਟੇਸਟ ਔਰ ਜ਼ਾਇਕੇ ਦੇ ਹਿਸਾਬ ਨਾਲ ਜੋ ਤੁਹਾਨੂੰ ਪਸੰਦ ਹੋਏ ਤੁਸੀਂ ਐਡ ਕਰ ਸਕਦੇ ਹੋ ਔਰ ਜੋ ਚੀਜ਼ ਤੁਹਾਨੂੰ ਨਹੀਂ ਪਸੰਦ ਹੋ ਤੁਸੀਂ ਨਿਕਾਲ ਸਕਦੇ ਹੋ ਉਹਦੇ 'ਚੋਂ ਬਸ ਇਹਨੂੰ ਕਵਰ ਕਰਕੇ छोड़ ਦਿਓ इतनी देर के तकरीबन ऐसे जैसे नज़र आ ਰਿਹਾ इतना पक जाए ਔਰ ਹੁਣ ਇਹ ਕਿ ਇਹਦੇ ਉੱਪਰ ਅਸੀਂ ਆਵਾਕਾਡੋ ਜਿਹੜੇ ਨੇ ਉਹਨੂੰ ਕੱਟ ਕੇ ਅਤੇ ਉਹਦੇ ਜਿਹੜੇ ਪਤਲੇ ਪਤਲੇ ਸਲਾਈਸਿਸ ਜਿਹੜੇ ਨੇ ਸਲਾਈਸਿਸ ਬਣਾ ਲਓ ਜਾਂ ਤੁਸੀਂ ਚੌਪ ਕਰਕੇ ਉਹਦੇ ਬੜੇ ਪੀਸਿਸ ਅਗਰ ਇਸਤੇਮਾਲ ਕਰਨੇ ਨੇ ਤਾਂ ਉਹ ਵੈਸੇ ਰੱਖ ਲਓ ਲੇਕਿਨ ਇਸ ਤਰ੍ਹਾਂ ਥੋੜ੍ਹਾ ਰੈਪ ਬਣਾਉਣਾ ਆਸਾਨ ਹੋ ਜਾਂਦਾ ਬਸ ਇਹ ਸਲਾਈਸਿਸ ਰੱਖ ਕੇ ਅਤੇ ਇਹਦੇ ਉੱਪਰ ਅਸੀਂ ਕੋਈ ਵੀ ਅਗਰ ਤੁਹਾਡੇ ਕੋਲ ਬ੍ਰੈਡ ਹੈ ਟੋਰਟੀਆ ਹੈ ਪਰਾਠਾ ਹੈ ਤੁਸੀਂ ਉੱਪਰ ਰੱਖਣਾ ਹੈ ਅਤੇ ਉਹ ਰੱਖ ਲਓ ਅਗਰ ਬ੍ਰੈਡ ਦੇ ਸਲਾਈਸਿਸ ਰੱਖਣੇ ਨੇ ਤਾਂ ਤੁਸੀਂ ਉਹ ਵੀ ਇਸਤੇਮਾਲ ਕਰ ਸਕਦੇ ਹੋ ਔਰ ਬਸ ਇਸ ਤਰ੍ਹਾਂ ਬਣ ਜਾਂਦਾ ਹੈ ਬਹੁਤ ਹੀ ਅੱਛਾ ਝਟਪਟ ਇਹ ਬਹੁਤ ਮਜ਼ੇਦਾਰ ਔਰ ਇੱਕ ਹੈਲਦੀ ਜਿਹੜੀ ਆਪਸ਼ਨ ਹੈ ਸਨੈਕਿੰਗ ਵਾਸਤੇ ਇਹ ਤਿਆਰ ਹੋ ਜਾਂਦੀ ਹੈ ਬਿਲਕੁਲ ਜ਼ਿਆਦਾ ਟਾਈਮ ਨਹੀਂ ਲੱਗਦਾ ਔਰ ਜੋ ਮੌਜੂਦ ਹੋਇਆ ਤੁਸੀਂ ਉਹਦੇ ਨਾਲ ਬਣਾ ਸਕਦੇ ਹੋ ਔਰ ਤੁਸੀਂ ਇਹਨੂੰ ਜ਼ਰੂਰ ਇਸਤੇਮਾਲ ਕਰਨਾ ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਨਾ ਕਮੈਂਟ ਕਰਨਾ ਅਗਰ ਅੱਛਾ ਲੱਗੇ ਔਰ ਅਗਰ ਕੋਈ ਸਵਾਲ ਹੈ ਤਾਂ ਤੁਸੀਂ ਨੀਚੇ ਪੁੱਛ ਸਕਦੇ ਹੋ ਕਮੈਂਟ ਬਾਕਸ ਵਿੱਚ ਔਰ ਬਸ ਮਿਲਦੇ ਆਪਣੀ ਅਗਲੀ ਵੀਡੀਓ ਵਿੱਚ ਇਨਸ਼ਾ ਅੱਲਾਹ ਤਾਲਾ